पेंडू ऑस्ट्रेलिया चैनल नाल जुड़ चुके सारे दर्शकों मेरे वन्नियों यानी कि मिंटू बराड़ वन्नियों प्यार भरी सत श्री अकाल। उम्मीद करते हैं जितों जितों भी होंगे चढ़दी कला च होंगे। प्रोग्राम है जी नवा राह ते नवा गाह। यह प्रोग्राम जिवें तुहानू पता सी कदे कदे करदे आ जदों भी किते जाने आ करदे आ, पर कहिंदे नहीं हुंदे वी काजी दी दौड़ मसीतां ताईं। ते हुण की करिए, सानू कई वारी लोग कहिंदे नवा राह होर दिखाओ। जो नवे राह पर जावे जरूर दिखावे, पर अज राह पुराना ही आ, पर पुराने राह च नवापन एक इन्ना क हैगा भी अज मैं गर्मी के दिन चाह रहा, तो गर्मी होने करके जोड़े पहाड़ ज राह के चार चपेरे हरियाली सी वह सुनहरी धात मार रहे, हुण चार चपेरे सुनहरी होए हुए आ। सो कुछ कु नज़ारे जोड़े सुनहरी धातों के, पर राह उ जी कैंगरू आइलैंड। कैंगरू आइलैंड जाते हुए मैं नेड़े जे पहुँच गया, इतों 10-20 मिनट की दूरी पर आ, पर बैठे बैठे तो दिमाग च कदों का आ रहा है भी मैं यार नवा राह नवा गाह प्रोग्राम शूट कर सकता सी एक, पर कला जाना हुण कन्ना नाल तो बोलन हो रहा जां मेरा बेचारा आह ढींडा, तो इस ढींडे नाल मैं गल्लां मारदा रहिंदा। इहदा भी कोई गाह एक निक्का जिहा से बच्चा, इन्हां नाल मैं गल्लां मारदा रहिंदा तुरियां दा। पर हुण सोचिया भी क्यों ना आपां इदां करदे आं, फोन कॉल लाउणे आ। मैं उड़ीकी जांदा सी मनप्रीत सिंह दी भी अमेरिका उहदी जॉब फिनिश हो जाए तो फिर मैं उहनूं कॉल लाउणा, तो पर अज ना आप कलोल करके देखते हाँ। अज मैं दसदा नहीं गा भी आप शो रिकॉर्ड कर रहे हैं, तो मैं वैसे ही कॉल लाना उन्होंने, तो पर मैं पता वैसे तो सिस्टम यह आ भी वह लूज टॉक घट ही बोलता, वो आदत ही है नहीं, पर जे कद कई बार इदा हों जो यार दोस्त गल कर देंगे तो लूज लाज बोल जाते हैं। ऊँ तो अभी पीन जी बजा देंगे जो एडिटिंग करा तो सुन नहीं देंगे ज कट देंगे, पर देखते हैं किन्ना लूज टॉक बोलता बिना दसे ते किन्नी के जी गल अपने विषय ते गल करदा। सो एक मिनट होल्ड रखो, मैं मिला ला अमरीका फोन मनप्रीत सिंह ढींड सिंह। हैलो ढींडसा साहब। हाँ जी हाँ जी, की हाल चाल है जी? वधिया, चढ़दी कला च सौं सूं तां नहीं गए सी किते? नहीं, मैं हुण ही बस मेरी मीटिंग हुंदी आ ना इस टाइम, वो फिनिश करके बस हुण वेला ही होया सीगा। ते बस तुसीं सुणाओ किवें हो? बस मैं तां पैर चक्करां भरावा रहा जी। हाँ अच्छा, किधर जा रहे हैं अज? कैंगरू आइलैंड चलिया सी यार, उत्थे गार्डन जे दा काम चली जांदा, मनदीप सिंह गए हुए सी उत्थे, ते अच्छा समान समून जा लेके मैं चलिया सीगा उत्थे काकू जा लाउणा थोड़ा बहुत जणी की लैंडस्केप। अज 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 फिर आए गए थे मिंटू राही नाल गल हो रही है। हां मिंटू राही बणया होया राहां दा, अच्छा पांधी पांधी बणया होया है। बिल्कुल, पांधी भी पंजाबी दा लफ्ज़ आ, राही थोड़ा हिंदी दा आ गया जां उर्दू च भी। होर सुनाओ फिर की नवीं ताजी आ, बाकी संगत कीवें ठीक आ? सारी सारा कुछ वधिया चली जांदा। मैं चलिया सीगा साढ़े क दिन फेरी जानी आ, ते अच्छा अच्छा 10 हो गया ते 20 मिंट सीगे, मैं कहा चल हां जी कन्न खावां। नहीं नहीं वधिया कीता। हां मैं मेरी भी मेथों गल नहीं सी हो पाई, मैं बिजी सीगा थानू पता ही आ। चलो वधिया कीता। होर सुनाओ की नवीं ताजी? कुछ नहीं यार, बस ओही कुछ ओही गल्लां ओही बातां। ते तुसीं दस्सो की मसले की भख रहे आ अजकल सियासत दे? मसले तां बई जी थानू पता ही आ, एक पासे ओ शेयर मार्केट हिली हुई आ उहनां दी, भी अडानी दे जिहड़े ओ इत्थों अमेरिकन कंपनी ने रिपोर्ट कढ़ी थानू पता ही होणा। हाँ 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 हाँ, एक ओ आ ते अपने पंजाब च जिहड़ा ओ मोर्चा लग्या होया बंदी सिंघां वाला, एक ओ चल रिहा है। सो एवें दी सर एक सब तो माड़ी इन्ना बिचां दे शो करिए शो भाई, पता की गल आ आपां उस लैवल ते है तां है नहीं वी आपां कोई विचार दे सके जां की आ, पर दुख बड़ा हुंदा। सब तो वड्डा दुख आ हुण तुर्की च देख लो किन्ना नुकसान होया है ना, उहनां दा बहुत दुख आ, किन्ने लोग मेरे ख्याल 20,000 के करीब कह रहे मर गए है ना। ते बंदी सिंह वाला मसले दा कल बहुत होया उत्थे भी, ओ होया ते अपने कोले कई पॉइंट हैगे डिस्कस करन वाले, आपां कर लैणे आ किसे दिन किसे शो च कर लांगे, कोई नहीं जी ओ भी कर लांगे। पर तुसी तुहानू की लगदा भाई चल की रहा दे पिछे हुण सारा है की है मसला? मसला यार कुछ नहीं, ओदे आखणू की गेम ही है किस्म की, घूमती रही है। कुछ एक मसले होंगे ना यार जितों तक मेरी मेरी सोच आ, हो सकता मैं गलत हाँ, वो मसले नजिठण लई होंगे ही नहीं, वो नजिठण ही नहीं होंगे। जिन्ना जिहड़ियां धिरां होंदियां ना, जिहड़ियां धिरां ये चाहुंदियां जां इस दा काम करदियां, वो
ਉਹ ਇਸ ਮਸਲੇ ਨੂੰ ਨਜਿੱਠਣ ਲਈ ਕਰਦੀਆਂ ਨਹੀਂ। ਇਹ ਗੱਲ ਹੈ ਤਾਂ ਮੇਰੀ ਕੌੜੀ ਤੇ, ਪਰ ਹੈ ਇਹ ਸੱਚ ਵੀ ਜੇ ਉਹਨਾਂ ਨੂੰ ਪਤਾ ਵੀ ਮਸਲਾ ਜੇ ਨਜਿੱਠਿਆ ਗਿਆ ਹੈ ਕੋਈ ਵੀ, ਤਾਂ ਸਵੇਰ ਤੋਂ ਵਿਹਲੇ ਪੈ ਜਾਣਗੇ, ਉਹਨਾਂ ਨੂੰ ਕੋਈ ਕੰਮ ਨਹੀਂ ਰਹਿਣਾ। ਸੋ ਕੁਝ ਕੁ ਮਸਲੇ ਇਹੋ ਜਿਹੇ ਹੁੰਦੇ ਆ ਜਿਹੜੇ ਨਜਿੱਠਣ ਲਈ ਨਹੀਂ ਬਣੇ ਹੁੰਦੇ, ਤੇ ਉਹਨਾਂ ਨੂੰ ਤੋਰੀ ਦਈ ਆ। ਇੱਕ ਧਿਰਤਾ ਹੈਗੀ, ਇੱਕ ਪੱਖ ਤਾਂ ਇਹ, ਪਰ ਆਪਾਂ ਗੱਲ ਕਰ ਰਹੀ ਉਹਨਾਂ ਆਮ ਲੋਕਾਂ ਦੀ, ਆਮ ਲੋਕਾਂ ਦੇ ਅੰਦਰ ਪੀੜ ਆ ਜਿਹੜੀ ਹੁਣ ਤੁਹਾਡੇ ਅੰਦਰ ਆ, ਮੇਰੇ ਅੰਦਰ ਆ, ਜਾਂ ਜਿਹੜੇ ਧੁੱਪਾਂ ਠੰਡਾਂ ਸਰਦੀਆਂ 'ਚ ਧਰਨੇ ਲਾ ਰਹੇ ਆ ਜਿਹੜੇ ਆਮ ਲੋਕ, ਆਪਾਂ ਉਹਨਾਂ ਲੋਕਾਂ ਦੀ ਕਰਨੀ ਆ। ਉਹਨਾਂ ਲੋਕਾਂ ਦੇ ਅੰਦਰ ਕੀ ਪੀੜ ਆ ਜਿਹੜੀ ਮੇਰੀ ਮੰਨਣੀ ਆ। ਕੋਈ ਵੀ ਬੰਦਾ ਜੋ ਗਹਿਰਾਈ ਨਾਲ ਸੋਚਦਾ, ਆਮ ਅਸੀਂ ਨੋਰਮਲ ਸਾਡੇ ਮੂਹਰ ਦੀ ਇਹ ਗੱਲ ਜਿਉਂਦੇ ਅਸੀਂ ਜਵਾਨ ਹੁੰਦੇ ਆਏ ਆ, ਜਾਣੀ ਕਿ ਜਿਹੜੀ 30-35 ਸਾਲ ਤੋਂ ਬੰਦੀ ਆ ਸਿੰਘ, ਤਾਂ 30-35 ਸਾਲ ਦੀ ਜਿਹੜੀ ਸੁਰਤ ਸੰਭਾਲੀ ਅਸੀਂ ਉਦੋਂ ਤੋਂ ਸੁਣਦੇ ਆ ਰਹੇ ਹਾਂ ਬੰਦੀ ਸਿੰਘਾਂ ਬਾਰੇ, ਬੰਦੀ ਸਿੰਘਾਂ ਬਾਰੇ, ਪਰ ਉਦੋਂ ਅਗਲੇ ਸਟੈਪ ਬਾਰੇ ਕਦੇ ਨਹੀਂ ਸੋਚਦੇ। ਉਦੋਂ ਅਗਲਾ ਸਟੈਪ ਬਾਰੇ ਕਦੇ ਨਹੀਂ ਅਸੀਂ ਗੱਲ ਕਰਤੀ ਵੀ ਕਿਉਂ ਕਿਵੇਂ ਕਾਹਤੋਂ ਕਿੱਥੇ ਤੇ ਕੀ ਪੋਜੀਸ਼ਨ ਆ, ਉਹ ਚੀਜ਼ਾਂ ਕਰਦੇ ਆ ਗਿਣਤੀ ਦੇ ਬੰਦੇ। ਹੁਣ ਆਮ ਬੰਦੇ ਨੂੰ ਜਿਹੜੀ ਚੀਜ਼ ਪਰੋਸ ਕੇ ਦਿੱਤੀ ਜਾਂਦੀ ਆ, ਆਮ ਬੰਦੇ ਨੂੰ ਚੀਜ਼ ਇਹ ਦੱਸੀ ਜਾ ਰਹੀ ਆ ਵੀ ਜਿਹੜੇ ਸਿੰਘ ਆ, ਜਿਹੜੇ ਜਿਹੜੇ ਬੰਦੇ ਬੰਦੀ ਬਣਾਏ, ਜਾਂ ਬੰਦੀ ਬੰਦੀ ਨਾ ਕਹੀਏ, ਇੱਥੇ ਆਪਾਂ ਮੰਨ ਲੈਂਦੇ ਹਾਂ ਵੀ ਕਿਸੇ ਚੀਜ਼ ਦੇ ਵਿੱਚ ਹਾਕਮਾਂ ਨੇ ਜਾਂ ਸਟੇਟ ਨੇ ਕਿਸੇ ਬੰਦੇ ਨੂੰ ਦੋਸ਼ੀ ਗਰਦਾਨਤਾ, ਹਾਂ ਕੋਈ ਹੋ ਗਿਆ ਜੋ ਸਟੇਟ ਦੀ ਨਜ਼ਰ ਚ ਕੋਈ ਜੁਰਮ ਆ, ਹੋ ਉਹਦੀ ਸਜ਼ਾ ਸੁਣਾਈ ਆ। ਠੀਕ ਆ, ਚਲੋ ਹੁਣ ਦੋਸ਼ੀ ਗਰਦਾਨਣ ਦੇ ਵੀ ਦੋ ਤਰੀਕੇ ਆ। ਨੰਬਰ ਇੱਕ ਤਾਂ ਹੈਗਾ ਇੰਡੀਅਨ ਪੈਨਲ ਕੋਡ ਦੇ ਅੰਦਰ ਜਿਹੜਾ ਲਾ ਜਿਹਨੂੰ ਕਹਿੰਦੇ ਆ, ਸਾਨੂੰ ਤਾਂ ਇੰਡੀਅਨ ਪੈਨਲ ਕੋਡ ਦੇ ਜਦੋਂ ਅਸੀਂ ਹਜੇ ਤੱਕ ਉਹਦੇ ਥੱਲੇ ਆ ਤਾਂ ਉਹਦੀ ਗੱਲ ਕਰਨੀ ਬਣਦੀ ਆ। ਇੱਕ ਤਾਂ ਦੋਸ਼ੀ ਹੋ ਗਿਆ ਇੰਡੀਅਨ ਪੈਨਲ ਕੋਡ ਦੇ ਥੱਲੇ ਵਾਲਾ। ਇੱਕ ਸਮੇਂ ਸਮੇਂ ਸਿਰ ਨਾ ਕੁਝ ਕੁ ਚੀਜ਼ਾਂ ਇੰਟਰੋਡਿਊਸ ਕਰਤੀਆਂ ਹਾਕਮ ਧਿਰਾਂ। ਹਾਕਮ ਧਿਰਾਂ ਨੇ ਨਾ ਕੀ ਕੀਤਾ ਹੋਇਆ, ਸੰਵਿਧਾਨ ਦੇ ਵਿਚਲੀਆਂ ਮੋਹਰੀਆਂ ਨੂੰ ਵਰਤਿਆ ਹੁੰਦਾ ਤੇ ਆਪਦੇ ਸਮੇਂ ਅਨੁਸਾਰ ਉਹਦੇ ਚ ਟੈਂਪਰੇਰੀ ਕਾਨੂੰਨ ਲੈ ਕੇ ਆਉਂਦੀਆਂ, ਜਿਨ੍ਹਾਂ ਚ ਤੁਸੀਂ ਇੱਕ ਦੋ ਨਾਂ ਮਸ਼ਹੂਰ ਵੀ ਹੋਣਗੇ, ਟਾਡਾ ਫਲਾਨੇ ਤੇ ਟਾਡਾ ਲੱਗ ਗਈ, ਅਸੀਂ ਅਕਸਰ ਕਹਿੰਦੇ ਹੁੰਦੇ ਸੀ। ਇਹ ਇਹ ਜਿਹੜੀ ਟਾਡਾ ਲੱਗਣੀ ਜਾਂ ਹੋਰ ਲੱਗਣੀ, ਇਹ ਕੀ ਚੀਜ਼ ਆ? ਇਹ ਅਸਲ ਚ ਇੰਡੀਅਨ ਨਾਂ ਤਾਂ ਉਹਨੂੰ ਇੰਡੀਅਨ ਪੈਨਲ ਕੋਡ ਹੀ ਆ ਵੀ ਇੰਡੀਅਨ ਪੈਨਲ ਕੋਡ, ਇੰਡੀਅਨ ਲਾਅ, ਪਰ ਇਹ ਲਾਅ ਸਮੇਂ ਦੇ ਹਾਕਮਾਂ ਵੱਲੋਂ ਕਿਸੇ ਖਾਸ ਮੂਵਮੈਂਟ ਨੂੰ ਜਾਂ ਕਿਸੇ ਖਾਸ ਗੱਲ ਨੂੰ ਦਬਾਉਣ ਲਈ ਸੀਨਾਜੋਰੀ ਦਾ ਨਾਂ ਹੁੰਦਾ ਹੈ। ਬਿਲਕੁਲ, ਸੀਨਾਜੋਰੀ ਨਾਲ ਦੱਬਿਆ ਜਾਂਦਾ ਆ ਚੀਜ਼। ਸੋ ਦੂਜਾ ਪੱਖ ਕਿਤੇ ਨਾ ਕਿਤੇ ਇਹ ਵੀ ਆ, ਠੀਕ ਹੈ ਨਾ। ਸੋ ਜਿਹੜੀ ਜਿਹੜਾ ਹੁਣ ਆਮ ਲੋਕ ਜਿਹੜੇ ਇਸ ਟਾਈਮ, ਮੰਨ ਲਓ ਕੋਈ ਤਾਂ ਗਿਲਟੀ ਫੀਲ ਹੋ ਗਿਆ, ਚੱਲ ਅਸਲ ਚ ਹੋ ਗਿਆ, ਮੰਨ ਲੈਂਦੇ ਅਸਲ ਚ ਹੋ ਗਿਆ, ਹਾਲਾਂਕਿ ਬਹੁਤੇ ਕੇਸਾਂ ਚ ਇਹ ਅਸਲ ਨਹੀਂ ਹੈ, ਠੀਕ ਆ। ਹਾਂਜੀ, ਬਹੁਤੇ ਟਾਡਾ ਜਾਂ ਕੋਈ ਇਹੋ ਜਿਹੀਆਂ ਜਿਹੜੀਆਂ, ਹੁਣ ਮੇਰੇ ਦੋ ਚਾਰ ਨਾਂ ਨਹੀਂ ਯਾਦ ਆ ਰਹੇ ਜਿਹੜੀਆਂ ਬਣੀਆਂ ਸੀਗੀਆਂ ਇਹ ਸਮੇਂ ਸਮੇਂ ਸਿਰ, ਜਿਹੜੀਆਂ ਗਠਿਤ ਹੋਈਆਂ ਸੀਗੀਆਂ ਕਮੇਟੀਆਂ ਜਿਹਨਾਂ ਨੇ ਕਾਨੂੰਨ ਬਣਾਏ ਵੀ ਜਿਹ ਚ ਸੁਣਵਾਈ ਨਾਂ ਦੀ ਕੋਈ ਚੀਜ਼ ਨਹੀਂ, ਕੋਈ ਤੁਹਾਨੂੰ ਵਾਰੰਟ ਜਾਰੀ ਕਰਨ ਦੀ ਲੋੜ ਨਹੀਂ, ਕੋਰਟ ਕੋਲੋਂ ਮੈਡੀਕਲ ਦੀ ਲੋੜ ਨਹੀਂ, ਕਿਤੋਂ ਵੀ ਕਿੱਥੇ ਵੀ ਚੱਕਿਆ ਚੱਕ ਸਕਦੀ ਸੀ ਪੁਲਿਸ, ਜਾਣੀ ਕਿ ਉਦੋਂ ਜਿਹੜਾ KPS ਗਿੱਲ ਦਾ ਟਾਈਮ ਸੀ ਤੇ ਉਸ ਟਾਈਮ ਇਹੋ ਜਿਹਾ ਟੱਕਾ ਸ਼ਰੇਆਮ ਹੁੰਦਾ ਰਿਹਾ ਤੇ ਉਹਨੂੰ ਕੋਈ ਚੈਲੰਜ ਕਰਦਿਆਂ ਵੀ ਨਹੀਂ ਸੀ, ਇੰਜੇ ਕਿੰਨੇ ਬੰਦਿਆਂ ਦੀਆਂ ਲਾਸ਼ਾਂ ਖੁਰਦ ਬੁਰਦ ਕੀਤੀਆਂ, ਉਹ ਵੀ ਉਸ ਕਾਨੂੰਨਾਂ ਦੇ ਤਹਿਤ ਹੀ ਕੀਤੀਆਂ ਗਈਆਂ। ਸੋ ਜਿਹੜੀ ਇਹ ਗੱਲ ਆ ਜਾਂਦੀ ਹੈ ਨਾ, ਇਸ ਗੱਲ ਦੇ ਵਿੱਚ ਜਿਹੜੇ ਜਿਹੜੇ ਬੰਦੇ ਚੱਲ ਟਾਡਾ ਹੇਠ ਆ ਗਏ ਜਾਂ ਕਿਸੇ ਵੀ ਹੇਠ, ਅਕਸਰ ਕਿਤੇ ਨਾ ਕਿਤੇ ਇੱਕ ਡਰਾ ਹੁੰਦਾ, ਲਾਈਨ ਡਰਾ ਕੀਤੀ ਹੁੰਦੀ ਆ, ਐਂਡ ਹੁੰਦੀ ਆ ਕਿਸੇ ਵੀ ਸਜ਼ਾ ਦਾ, ਕਿਸੇ ਵੀ ਕਾਨੂੰਨ ਦੀ, ਕਿਸੇ ਵੀ ਗੱਲ ਦੀ ਇੱਕ ਲਾਈਨ ਤਾਂ ਹੁੰਦੀ ਹੈ ਨਾ, ਅਖੀਰ ਕੋਈ ਪੈਮਾਨਾ ਤਾਂ ਹੁੰਦਾ ਹੀ ਹੈ ਨਾ। ਮੰਨ ਲਓ ਕਿਸੇ ਨੂੰ ਉਮਰ ਕੈਦ ਦੇ ਦਿੱਤੀ, ਉਮਰ ਕੈਦ ਨੂੰ 14 ਸਾਲ ਦੀ ਕੈਦ ਮੰਨੀ ਜਾਂਦੀ ਸੀਗੀ, ਜਿਹੜੀ ਵੀ 14 ਸਾਲ ਦੇ ਨਾਈਟ ਲਾ ਕੇ ਸਾਰਾ ਹਿਸਾਬ ਕਿਤਾਬ ਲਾ ਕੇ 14 ਸਾਲਾਂ 'ਚ ਉਹ ਫ੍ਰੀ ਹੋ ਜਾਂਦਾ, ਦਿਨ ਰਾਤ ਕਾਊਂਟ ਕਰਕੇ ਉਹ 70 ਸਾਲ ਮੇਰੇ ਖਿਆਲ ਆ ਜਾਂਦਾ ਸੀ, ਹੈ ਨਾ। ਨਹੀਂ, 14 ਸਾਲ ਪਰੇ ਦੀ ਅੱਡੋ ਅੱਡ ਹੁੰਦੇ, ਉਹਦੇ 'ਚ ਨਾ ਬਹੁਤ ਸਾਰੇ ਗਾਂ ਕਲੋਜ਼ਸ ਡਿਫਰੈਂਟ ਨੇ, ਬਿਲਕੁਲ। ਹਾਂਜੀ, ਡਿਫਰੈਂਟ ਕਲੋਜ਼ਸ। ਚਲ ਆਪਾਂ ਮੰਨ ਲਈਏ ਵੀ ਉਹ ਕਰ ਕਰਾ ਕੇ 14 ਨੂੰ ਵੀ ਮੰਨ ਲਓ ਖੀਰ ਵੀ 14 ਸਾਲਾਂ 'ਚ ਬਾਹਰ ਆ ਜਾਊਗਾ। ਹੁਣ ਜੇ ਕਿਸੇ ਬੰਦੇ ਵੀ ਬਈ 20 ਸਾਲ ਹੀ ਵੀ ਤਾਂ ਹੈ ਨਾ, 20 ਸਾਲ ਕਹਿੰਦੇ 20 ਸਾਲ ਹੀ ਸੀ ਨਾ ਉਦੋਂ, ਉਹਨੂੰ ਕਹਿੰਦੇ 20 ਸਾਲ ਹੀ ਸੀ, ਫਿਰ ਉਹ ਗਿਣ ਗਿਣਾ ਕੇ ਤਾਂ ਚਲੋ। ਇਹ ਇਹਨਾਂ 'ਚ ਬਾਲਾ ਉਲਝਣ ਦੀ ਲੋੜ ਨਹੀਂ, ਕਿਉਂਕਿ ਇਹ ਟੈਕਨੀਕਲ ਪੁਆਇੰਟ ਆ, ਬਦਲਦੇ ਰਹਿੰਦੇ ਆ, ਕਾਨੂੰਨ ਬਾਈ ਕਾਨੂੰਨ ਅੱਡ ਹੁੰਦੇ ਆ ਹਰੇਕ ਚੀਜ਼ ਤੇ, ਨਾ ਹੀ ਆਪਣਾ ਵਿਸ਼ਾ ਆਪਾਂ ਕਾਨੂੰਨ ਦੇ ਬਾਹਰ ਨਹੀਂ ਹੈਗੇ, ਆਪਾਂ ਇਹਨੂੰ ਐਗਜੈਕਟ ਨਹੀਂ ਦੱਸ ਸਕਦੇ, ਠੀਕ ਆ। ਬਿਲਕੁਲ, ਪਰ ਸਿੰਪਲ ਗੱਲ ਆਪਾਂ ਇੱਕ ਤਾਂ ਦੱਸ ਸਕਦੇ ਹਾਂ ਨਾ ਵੀ ਜੇ ਕਿਸੇ ਨੂੰ ਮੰਨ ਲਓ ਸਜ਼ਾ ਉਹਦੇ ਕਾਗਜ਼ਾਂ ਮੁਤਾਬਕ ਪੂਰੀ ਹੋ ਗਈ, ਤਾਂ ਉਹਨੂੰ ਕਿਉਂ ਨਹੀਂ ਰਿਲੀਜ਼ ਕੀਤਾ ਜਾ ਰਿਹਾ ਬਾਈ? ਤਾਂ ਉਹਦਾ ਅਖਲਾਕੀ ਫਰਜ਼ ਆ,
ਇਹ ਤਾਂ ਮੈਟਰ ਹੀ ਨਹੀਂ ਕਰਦਾ ਵੀ ਕੋਈ ਚੀਜ਼ ਵੀ ਭਾਈ ਉਹਨੂੰ ਉਹਦੇ ਉਹਨੂੰ ਰਿਲੀਜ਼ ਨਾ ਕਰਿਆ ਜਾਵੇ। ਸੋ ਇੱਥੇ ਗੱਲ ਇਹ ਆ ਗਈ ਇਹਦਾ ਨਾ ਬਾਈ ਜੀ, ਸੌਰੀ ਮੈਂ ਟੋਕਦਾ ਤੁਹਾਨੂੰ ਇੱਥੇ ਇੱਕ ਮਿੰਟ, ਪਤਾ ਕੀ ਗੱਲ ਆ, ਉਹ ਕੀ ਹਵਾਲਾ ਦਿੰਦੇ ਆ, ਉਹ ਹਵਾਲਾ ਦਿੰਦੇ ਆ ਕਿ ਵੱਖ ਵੱਖ ਕੇਸਾਂ ਦੇ ਤਹਿਤ ਵੱਖ ਵੱਖ ਧਰਾਵਾਂ ਲੱਗੀਆਂ ਅਤੇ ਉਹ ਧਰਾਵਾਂ ਦੇ ਵਿੱਚ ਵੱਖ ਵੱਖ ਸਜ਼ਾਵਾਂ ਹੋਈਆਂ, ਅਤੇ ਇੱਕ ਸਜ਼ਾ ਜਦੋਂ ਪਹਿਲੀ ਇੱਕ ਖਤਮ ਹੋਊਗੀ ਦੂਜੀ ਅਗਲੀ ਸ਼ੁਰੂ ਹੋਊਗੀ, ਅਤੇ ਕੁਛ ਅਸੀਂ ਕੰਡੀਸ਼ਨਸ ਐਵੇਂ ਦੇ ਇੰਪਲੀਮੈਂਟ ਕਰਤੀਆਂ ਕਿ ਸਾਰੀ ਉਮਰੇ ਉਹ ਬੰਦਾ ਵਿੱਚੇ ਰਹੂਗਾ ਜੇਲ੍ਹ ਦਾ। ਅਸੀਂ ਇੱਦਾਂ ਉਹ ਕੀਤਾ। ਹੁਣ ਮੈਂ ਤੁਹਾਨੂੰ ਦੱਸਾਂ ਮੈਂ ਕੀ ਸੋਚਦਾ ਇਹਦੇ ਬਾਰੇ। ਹੁਣ ਗੱਲ ਇਹ ਆ ਕਿ ਇੱਕ ਦੇਸ਼ 'ਚ ਰਹਿੰਦੇ ਹੋਏ ਹੀ ਕਾਨੂੰਨ ਅਲੱਗ ਅਲੱਗ ਲੋਕਾਂ ਦੇ ਕਿਵੇਂ ਇੰਪਲੀਮੈਂਟ ਕੀਤੇ ਹੋਏ ਨੇ ਇਹਨਾਂ ਨੇ, ਉਹ ਇੱਦਾਂ ਦੇਖੋ। ਹੁਣ ਇੱਕ ਪਾਸੇ ਇੱਕ ਦੇਸ਼ ਦੀ ਪ੍ਰਧਾਨ ਮੰਤਰੀ ਮਰੀ ਸੀ 84 'ਚ, ਫਿਰ 90-91 'ਚ, 90 'ਚ ਪਤਾ ਨਹੀਂ, 91 'ਚ ਰਾਜੀਵ ਗਾਂਧੀ ਮਰਦੇ ਆ, ਠੀਕ ਆ ਨਾ। ਉਹਦੇ ਕਾਤਲਾਂ ਨੂੰ ਸ਼ਰੇਆਮ ਛੱਡਿਆ ਗਿਆ, ਇੰਨੇ ਸਾਲ ਉਹ ਜੇਲ੍ਹ 'ਚ ਰੱਖੇ, ਉਹਨਾਂ ਨੂੰ ਕੋਈ ਫਾਂਸੀ ਨਹੀਂ ਹੋਈ। ਦੂਜੇ ਪਾਸੇ ਇੱਧਰ ਵਾਲਿਆਂ ਨੂੰ, 84 ਵਾਲਿਆਂ ਨੂੰ ਜਦੀ ਵਿਦਇਨ 5 ਈਅਰਸ ਕਰ ਕੁਰ ਕੇ ਫਾਂਸੀ ਵੀ ਨਾਲ ਦੀ ਨਾਲ ਚੜ੍ਹਾ ਕੇ ਉਹ ਪਰੇ ਕਰਤੇ ਹੈ। ਉਸ ਦੇ ਜਿਹੜਾ ਹੁਣ ਰਾਜੀਵ ਗਾਂਧੀ ਵਾਲਾ ਵੀ ਕੇਸ ਸੀਗਾ, ਉਹ ਵੀ ਉਵੇਂ ਹੀ ਹੋਇਆ ਸਾਰੇ ਘਟਨਾਕ੍ਰਮ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਨਾਲ ਜਿਨ੍ਹਾਂ ਦੇ ਪਿੱਛੇ ਸਜ਼ਾਵਾਂ ਦਿੱਤੀਆਂ ਹੋਈਆਂ ਨੇ ਬੰਦੀ ਸਿੰਘਾਂ ਨੂੰ ਜੋ ਕਹਿ ਰਹੇ ਹਾਂ, ਹੈ ਨਾ। ਉਹਦੇ 'ਚ ਵੀ 19 ਬੰਦੇ ਮਰੇ ਹੋਏ ਆ, ਖਬਰੇ ਰਾਜੀਵ ਗਾਂਧੀ ਟਾਈਮ ਜ਼ਿਆਦਾ ਹੀ ਮਰੇ ਹੋਣ, ਕਿਉਂਕਿ ਉਹ ਕਾਫੀ ਵੱਡਾ ਸੀਗਾ ਕੰਮ, ਹੋਰ ਇਕੱਠ ਜ਼ਿਆਦਾ ਸੀ ਨਾ ਉੱਥੇ, ਹੈ। ਅਤੇ ਇੱਧਰ ਵੀ ਉਵੇਂ ਹੀ ਸਾਰਾ ਕੁਝ ਸੇਮ ਸੀ ਉਹ ਸਨੈਰੀਓ, ਬਟ ਇਹਨਾਂ ਨੂੰ ਸਾਰੀ ਉਮਰ ਲਈ ਬੰਨਤਾ ਵੀ ਅਸੀਂ ਤਾਂ ਛੱਡਣੇ ਨਹੀਂ ਹੈਗੇ, ਉਹ ਅਗਲੇ ਛੱਡ ਕੇ ਵੀ ਪਰੇ ਮਾਰੇ। ਹੁਣ ਇਹਦਾ ਹੁਣ ਤੁਸੀਂ ਬੈਟਰ ਦੱਸ ਸਕਦੇ ਹੋ, ਦੇਖੋ ਵੀ ਕਿਉਂ ਹੋਇਆ ਇਹਦੇ ਪਿੱਛੇ ਜਿਹੜੀ ਰਾਜਨੀਤੀ ਆ। ਬਿਲਕੁਲ ਬਿਲਕੁਲ, ਜਿਹੜੀ ਅਸੀਂ ਦੋਮ ਦਰਜੇ ਦੀ, ਜਾਂ ਸਾਨੂੰ ਅਸੀਂ ਕਹਿੰਦੇ ਆ ਵੀ ਸਾਨੂੰ ਦੋਮ ਦਰਜੇ ਦੇ ਨਾਗਰਿਕ ਸਮਝਿਆ ਜਾਂਦਾ, ਜਾਂ ਸਾਡੇ ਲਈ ਕਾਨੂੰਨ ਵੱਖਰੇ ਆ, ਬਿਲਕੁਲ ਹੁਣ ਇਹੀ ਚੀਜ਼ਾਂ ਹੋ ਰਹਾ। ਹਾਂ, ਇਹ ਤਾਂ ਉਹੀ ਫੈਕਟਰ ਆ, ਪਰ ਜਿੱਥੇ ਕਿਤੇ ਮੈਂ ਤੁਹਾਨੂੰ ਜਿਹੜੀ ਗੱਲ ਕਲੀਅਰ ਕਰਨੀ ਆ, ਇੱਥੇ ਇਹ ਆਧਾਰਨ 'ਚ ਤਾਂ ਹਜੇ ਇਹਨਾਂ ਕੋਲੇ ਬਚਣ ਦਾ ਇੱਕ ਤਰੀਕਾ ਹੈਗਾ, ਇਸ ਆਧਾਰਨ 'ਚ ਇਹ ਬਚਣ ਦਾ ਤਰੀਕਾ ਹੈਗਾ ਵੀ ਰਾਜੀਵ ਗਾਂਧੀ ਦੇ ਜਿਹੜੇ ਕਾਤਲ ਸੀ ਨਾ, ਤੇ ਉਹਨਾਂ ਨੂੰ ਜਦੋਂ ਸਜ਼ਾ ਸੁਣਾਈ ਗਈ, ਸਜ਼ਾ ਸੁਣਾਉਣ ਤੋਂ ਬਾਅਦ ਕਤਲ ਹੋਏ ਦੀ ਵਿਕਟਮ ਦੀ ਫੈਮਿਲੀ, ਵਿਕਟਮ ਦਾ ਪਰਿਵਾਰ ਨੇ ਮਾਫੀ ਦਿੱਤੀ ਕੋਰਟ ਕੋਲੇ ਵੀ ਅਸੀਂ ਇਹਨਾਂ ਨੂੰ ਮਾਫ ਕਰਦੇ ਹਾਂ, ਤੇ ਉਹ ਮਾਫੀ ਦੇਣ ਦਾ ਕੰਮ ਸੀ ਰਾਜਸੀ ਸਿਆਸੀ, ਉਹ ਵੋਟਾਂ ਲਈ ਸਿਮਤੀ ਲੈਣਾ ਚਾਹੁੰਦੇ ਸੀਗੇ, ਤੇ ਉਹਨਾਂ ਨੇ ਮਾਫੀ ਦੇ ਕੇ ਸਿਮਤੀ ਲੈ ਕੇ ਤੇ ਉਹ ਛੱਡੇ ਗਏ। ਤੇ ਜਿਹੜਾ ਇੱਧਰ ਪੰਜਾਬ ਦੇ ਮੁੱਖ ਮੰਤਰੀ ਦੇ ਗੱਲ ਚ ਆਈ, ਉਹਨਾਂ ਦੀ ਫੈਮਿਲੀ ਅੱਜ ਵੀ ਆਖੀ ਜਾਂਦੀ ਆ ਵੀ ਨਹੀਂ ਅਸੀਂ ਮਾਫ ਨਹੀਂ ਕਰਨਾ ਉਹਨਾਂ ਨੂੰ, ਬਾਹਰ ਨਹੀਂ ਆਉਣ ਦੇਣਾ। ਤੁਸੀਂ ਰੋਜ਼ ਰਵਨੀਤ ਬਿੱਟੂ ਦਾ ਬਿਆਨ ਸੁਣ ਸਕਦੇ ਹੋ ਕਿਵੇਂ ਬਾਹਰ ਆਉਣ ਦੇਣਾ ਰੋਜ਼। ਇੱਥੇ ਹੋਰ ਵੀ ਗੱਲ ਆ ਬਾਈ, ਤੁਸੀਂ ਇਹ ਦੇਖੋ ਫਿਰ ਸਾਡੇ ਲੋਕਾਂ ਲਈ ਵੀ ਸ਼ਰਮ ਦੀ ਗੱਲ ਆ ਨਾ, ਫਿਰ ਵੀ ਉਹਨਾਂ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਜਿਤਾ ਰਹੇ, ਲਗਾਤਾਰ ਜਿਤਾ ਰਹੇ, ਉਹਨਾਂ ਨੂੰ ਜਿਤਾ ਰਹੇ ਆ, ਠੀਕ ਆ। ਇੱਕ ਇੱਕ ਚੀਜ਼ ਇਹ ਹੋ ਗਈ। ਦੂਜੇ ਪਾਸੇ ਜਿਹੜੀ ਜੇ ਨੂੰ ਤੁਸੀਂ ਸਹੀ ਕੰਪੇਅਰ ਕਰਨਾ ਤਾਂ ਸਹੀ ਕੰਪੇਅਰ ਹੋਊਗਾ ਸਰਸੇ ਵਾਲੇ ਬਾਬੇ ਨਾਲ। ਹੁਣ ਸਰਸੇ ਵਾਲੇ ਬਾਬੇ ਨੂੰ ਜਿਹੜੀ ਸਜ਼ਾ, ਉਹ ਸਜ਼ਾ ਏਦਾਂ ਹੀ ਆ, ਪਹਿਲੀ ਸਜ਼ਾ ਉਹਨੂੰ ਐਜ ਏ ਪਹਿਲੇ ਜਿਹੜਾ ਰੇਪ ਵਾਲਾ ਕੇਸ 'ਚ ਉਹ 'ਚ ਹੋਈ ਆ, ਦੂਜੀ ਸਜ਼ਾ ਉਹਨੂੰ ਛਤਰਪਤੀ ਵਾਲੇ ਕੇਸ 'ਚ ਹੋ ਗਈ ਆ, ਤੇ ਉਹਦੇ 'ਚ ਕਲੀਅਰ ਕੱਟ ਲਿਖਿਆ ਹੋਇਆ ਵੀ ਜਦੋਂ ਪਹਿਲੀ ਸਜ਼ਾ ਫਿਨਿਸ਼ ਹੋਜੂ ਤੇ ਦੂਜੀ ਸ਼ੁਰੂ ਹੋਊਗੀ, ਨਾ ਕਿ ਇਕੱਠੀਆਂ ਚੱਲਣੀਆਂ, ਠੀਕ ਆ। ਹੁਣ ਜਿਹੜਾ ਬੰਦਾ ਦੋ ਦੋ ਸਜ਼ਾਵਾਂ ਭੁਗਤ ਆ ਰਹੀਆਂ ਤੇ ਦੋ ਚਾਰ ਪਾਈਪ ਲਾਈਨ 'ਚ ਵੀ ਆ, ਤੇ ਉਸ ਬੰਦੇ ਨੂੰ ਗਿਣਤੀ ਦੇ ਚਿਰ ਬਾਅਦ ਇੱਕ ਸਾਲ ਦੇ ਵਿੱਚ ਵਿੱਚ ਜਿਹੜੀ ਪਰੋਲ ਮਿਲ ਗਈ, ਸਭ ਤੋਂ ਵੱਡੀ ਗੱਲ ਆ ਵੀ ਉਹਨੂੰ ਫਰਲੋ ਜਿਹਨੂੰ ਕਹਿ ਦਿੰਦੇ ਆ ਅਸੀਂ, ਉਹਨੂੰ ਇੱਕ ਸਾਲ ਦੇ ਵਿੱਚ। ਇਹ ਸਭ ਤੋਂ ਵੱਡੀ ਦੋਗਲੀ ਨੀਤੀ ਆ ਸਿਆਸਤ ਦੀ, ਤੂੰ ਇਹ ਇਸ ਨੀਤੀ ਨੂੰ ਤੁਸੀਂ ਕਿੱਥੇ ਜਸਟੀਫਾਈ ਕਰੋਗੇ, ਕਿਤੇ ਵੀ ਜਸਟੀਫਾਈ ਨਹੀਂ। ਭਾਈ ਹੁਣ ਇਹਦਾ ਜੇ ਮੈਂ ਤੁਹਾਨੂੰ ਹੁਣ ਇਹ ਇੱਕ ਸਵਾਲ ਪੁੱਛਾਂ, ਕੀ ਬਾਬੇ ਦੇ ਫੋਲੋਅਰ ਦੀ ਗਿਣਤੀ ਸਿੱਖਾਂ ਨਾਲੋਂ ਜ਼ਿਆਦਾ ਜਿੰਨੀ ਸਿੱਖਾਂ ਦੀ ਗਿਣਤੀ ਆ ਦੇਸ਼ 'ਚ? ਨਹੀਂ ਹੈ, ਪਰ ਰੌਲਾ ਇਹ ਆ ਵੀ ਜਿਹੜਾ ਡੇਰਾਵਾਦ ਆ ਨਾ ਜੀ, ਡੇਰੇਵਾਦ ਦਾ ਕੋਈ ਵੀ ਡੇਰਾ ਜਿਹੜਾ, ਉਹਦੀ ਇੱਕ ਮੂਹੀ ਆ, ਇੱਕ ਮੂੰਹ ਆ ਉਹਦਾ, ਇੱਕ ਵਾਰ ਆ, ਇੱਕ ਦਰਵਾਜ਼ਾ ਜਾਂ ਇੱਕ ਛੱਤ ਆ, ਉਹ ਇਕੱਠੇ ਆ। ਜਿਹੜਾ ਸਿੱਖਿਜ਼ਮ ਦੇ ਵਿੱਚ ਆ ਗਿਆ ਨਾ, ਸਿੱਖਿਜ਼ਮ ਦੇ ਵਿੱਚ ਹੁਣ ਬਾਬੇ ਨਾਨਕ ਦਾ ਸਿੱਖ ਲੱਭਣਾ ਤਾਂ ਬਹੁਤ ਔਖਾ ਹੋ ਗਿਆ। ਹੁਣ ਤਾਂ ਤੁਹਾਨੂੰ ਸਿੱਖ ਮਿਲਦੇ ਆ, ਸੌਰੀ ਟੂ ਸੇ ਆ, ਕੋਈ ਟਕਸਾਲ ਦਾ, ਕੋਈ ਢੱਡਰੀਆਂ ਵਾਲੇ ਦਾ, ਕੋਈ ਰਾੜਾ ਸਾਹਿਬ ਦਾ, ਤੇ ਸਾਰੇ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਜਿਹੜਾ ਸਿੱਖਿਜ਼ਮ ਲਈ ਕੋਈ ਵੀ ਕੁਛ ਚੰਗਾ ਕਰ ਰਿਹਾ, ਸਾਰੇ ਹੀ ਚੰਗੇ ਆ, ਪਰ ਉਹ ਕਿਸੇ ਥਾਂ ਤੇ ਤਾਂ ਆ ਕੇ ਇਕੱਠੇ ਹੋਣ ਨਾ। ਹੁਣ ਡੇਰੇ ਵਾਲਿਆਂ ਦਾ ਇਹ ਬੈਨੀਫਿਟ ਆ ਵੀ ਉਹ ਜਿੱਥੇ ਵੀ ਹੈਗੇ ਉੱਥੇ ਇਕੱਠੇ ਆ ਉਹ, ਤੇ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਉਹ ਇਕੱਠੇ ਰਹੇ। ਸਾਡੇ ਕੀ ਆ, ਸਾਡੇ ਇੱਕ ਬੰਦੇ ਤੇ ਜੇ ਕੋਈ ਹਾਕਮ ਧਿਰ ਜਾਂ ਸਟੇਟ ਕੋਈ ਉਹਦੇ ਤੇ ਦੋਸ਼ ਲਾ ਦਿੰਦੀ ਆ ਕਿਸੇ ਨਾ ਕਿਸੇ ਕਿਸਮ ਦਾ, ਤੇ ਸਾਡੇ ਆਪਦੇ ਬੰਦੇ ਉਹਨੂੰ ਪੰਥ ਚੋਂ ਛੇਕ ਦਿੰਦੇ ਆ, ਸਾਡੇ ਆਪਦੇ ਬੰਦੇ ਉਹਦੇ ਵਾਲੇ ਉੱਠਾ ਸਿੱਧਾ ਲਿਖਣ ਬੋਲਣ ਲੱਗ ਜਾਂਦੇ ਆ, ਤੇ ਉਹਨਾਂ ਨੇ ਇਹ ਨਹੀਂ ਕੀਤਾ।
ਸੋ ਦੂਜੀ ਗੱਲ ਜਿਹੜੀ ਇਸ ਮਸਲੇ ਦੇ ਵਿੱਚ ਜਿਹੜੀ ਮੈਂ ਗੱਲ ਕਰਦਾ ਨਾ ਜਿਹੜਾ ਹੁਣ ਦੀ ਆਪਾਂ ਘਟਨਾਕ੍ਰਮ ਤੋਂ ਚੱਲੀ ਸੀ ਗੱਲ ਕਿ ਹੁਣ ਤਾਜ਼ਾ ਘਟਨਾਕ੍ਰਮ ਤੇ ਗੱਲ ਹੁਣ ਤਾਜ਼ਾ ਘਟਨਾਕ੍ਰਮ ਜੇ ਮੈਂ ਕੱਲ ਖਬਰਾਂ ਸੁਣ ਰਿਹਾ ਸੀ ਤੇ ਕੱਲ ਖਬਰਾਂ ਦੇ ਵਿੱਚ ਇੱਕ ਜਿਹੜਾ ਮੋਰਚਾ ਲੱਗਿਆ ਇਨਸਾਫ ਮੋਰਚਾ ਉਹਦਾ ਇੱਕ ਪ੍ਰਵਕਤਾ ਵਾਰ ਵਾਰ ਗੱਲ ਕਰ ਰਿਹਾ ਸੀ ਭਗਵੰਤ ਮਾਨ ਨੂੰ ਉਹਨੂੰ ਜਿਹੜਾ ਹੰਕਾਰ ਹੋਇਆ ਜਿਹੜਾ ਉਹਦਾ ਰਾਜੇ ਵਾਲਾ ਹੰਕਾਰ ਹੋਇਆ ਅਸੀਂ ਉਹਦਾ ਢਾ ਦਿਆਂਗੇ ਅਸੀਂ ਏਦਾਂ ਕਰ ਦਿਆਂਗੇ ਅਸੀਂ ਵੇ ਕਰ ਦਿਆਂਗੇ ਨਾ ਨਾ ਮੈਨੂੰ ਬੜੀ ਅਜੀਬ ਜੀ ਉੱਥੇ ਸਿਚੁਏਸ਼ਨ ਦਿਖੀ ਬਿਲਕੁਲ ਉੱਥੇ ਉੱਥੇ ਮਹਿਕ ਦੇ ਮੂਹਰੇ ਪਤਾ ਕੀ ਕਿਹਾ ਜਾ ਰਿਹਾ ਸੀ ਮਹਿਕ ਦੇ ਮੂਹਰੇ ਕਹਿ ਰਿਹਾ ਸੀ ਜੀ ਅਸੀਂ ਜਾਪ ਕਰ ਰਹੇ ਹਾਂ ਤੇ ਅਸੀਂ ਜਾਪ ਕਰਨ ਦੀ ਇਜਾਜ਼ਤ ਮੰਗੀ ਹੈ ਦੇਖੋ ਅਸੀਂ ਜਾਪ ਕਰ ਨਹੀਂ ਰਹੇ ਅਸੀਂ ਜਾਪ ਕਰਨ ਦੀ ਆੜ ਲੈ ਰਹੇ ਹਾਂ ਸਹੀ ਮੈਂ ਮਾਫੀ ਚਾਹੁੰਦਾ ਇਹ ਸ਼ਬਦ ਕਹਿਣ ਦੀ ਬਿਲਕੁਲ ਵੀ ਕਈ ਵਾਰੀ ਕੀ ਹੁੰਦਾ ਨਾ ਅਸੀਂ ਕਿਸੇ ਨਾਂ ਦੀ ਕਿਸੇ ਗੱਲ ਦੀ ਆੜ ਲੈਂਦੇ ਹਾਂ ਅਸੀਂ ਇਹ ਸਰਕਾਰ ਨੂੰ ਦਿਖਾ ਕੇ ਵੀ ਅਸੀਂ ਹਿੰਸਕ ਨਹੀਂ ਹੈ ਅਸੀਂ ਉੱਥੇ ਬਹਿ ਕੇ ਜਾਪ ਕਰਾਂਗੇ ਤੇ ਜਾਪ ਕਰਨ ਲਈ ਅਸੀਂ ਉੱਥੇ ਆ ਰਹੇ ਹਾਂ ਸੋ ਮੇਰੇ ਹਿਸਾਬ ਨਾਲ ਸਾਨੂੰ ਇੱਥੇ ਧਰਮ ਨੂੰ ਇੱਦਾਂ ਵਿੱਚ ਨਹੀਂ ਲਿਆਉਣਾ ਚਾਹੀਦਾ ਜਾਪ ਨੂੰ ਇੱਦਾਂ ਵਿੱਚ ਨਹੀਂ ਲਿਆਉਣਾ ਚਾਹੀਦਾ ਜਾਪ ਹੋਇਆ ਜਕਾਰਾ ਹੋਇਆ ਇਹਦਾ ਮੁੱਲ ਬਹੁਤ ਸਾਰੇ ਸੀਸ ਵੀ ਤਾਰ ਕੇ ਮਿਲਿਆ ਬਹੁਤ ਔਖਾ ਸਾਨੂੰ ਚੀਜ਼ਾਂ ਮਿਲ ਗਈਆਂ ਇਹਨਾਂ ਨੂੰ ਇੱਦਾਂ ਕਰਨ ਲਈ ਨਹੀਂ ਹੈਗੇ ਉਹ ਜਾਪ ਜਾਂ ਜਕਾਰੇ ਜੇ ਅਸੀਂ ਅਸੀਂ ਜਾ ਰਹੇ ਹਾਂ ਬੰਦੀ ਸਿੰਘਾਂ ਨੂੰ ਛੁਡਾਉਣ ਲਈ ਤੇ ਅਸੀਂ ਉਹੀ ਮੰਗ ਲੈ ਕੇ ਜਾ ਰਹੇ ਹਾਂ ਅਸੀਂ ਇਹ ਕਹਿ ਸਕਦੇ ਹਾਂ ਵੀ ਅਸੀਂ ਸ਼ਾਂਤੀਪੂਰਵਕ ਧਰਨਾ ਦੇਵਾਂਗੇ ਜਾਂ ਇੱਦਾਂ ਕਰ ਰਹੇ ਪਰ ਵਾਰ ਵਾਰ ਇਹ ਚਤਰਾਉਣਾ ਵੀ ਇਹ ਜਾਪ ਕਰਨ ਨੂੰ ਰੋਕ ਰਹੇ ਆ ਪਹਿਲੀ ਗੱਲ ਤਾਂ ਇਹ ਇੱਕ ਗਲਤ ਸੀਗੀ ਗੱਲ ਇੱਦਾਂ ਨਹੀਂ ਹੋਣਾ ਚਾਹੀਦਾ ਦੂਜੇ ਪਾਸੇ ਭਗਵੰਤ ਮਾਨ ਦੇ ਮਾਮਲੇ 'ਚ ਸ਼ਬਦ ਬੋਲ ਰਿਹਾ ਮੈਨੂੰ ਭਗਵੰਤ ਮਾਨ ਨਾਲ ਕੋਈ ਲਗਾਵ ਨਹੀਂ ਮੈਂ ਭਗਵੰਤ ਮਾਨ ਦੀ ਮੈਨੂੰ ਐਜ ਏ ਇੱਕ ਮੁੱਖ ਮੰਤਰੀ ਪਹਿਲਾਂ ਜਿਹੜਾ ਕਲਾਕਾਰ ਭਗਵੰਤ ਮਾਨ ਸੀ ਉਹਦੇ ਨਾਲ ਅੱਡ ਅੱਡ ਰਿਸ਼ਤੇ ਸਨ ਪਰ ਜਿਹੜਾ ਇੱਕ ਐਜ ਏ ਮੁੱਖ ਮੰਤਰੀ ਆ ਉਹਦੇ ਨਾਲ ਐਜ ਪਰ ਸਾਡਾ ਮੀਡੀਆ ਵਾਲਾ ਸੰਬੰਧ ਆ ਵੀ ਭਾਈ ਜੇ ਕੋਈ ਵੀ ਉਣਤਾਈ ਹੁੰਦੀ ਅਸੀਂ ਸਵਾਲ ਉਹਨੂੰ ਕਰਾਂਗੇ ਤੇ ਕਰਦੇ ਆਏ ਹਾਂ ਠੀਕ ਆ ਪਰ ਕਿਤੇ ਨਾ ਕਿਤੇ ਇੱਕ ਚੀਜ਼ ਸਾਨੂੰ ਇਹ ਤਾਂ ਦੇਖਣੀ ਚਾਹੀਦੀ ਆ ਨਾ ਵੀ ਭਗਵੰਤ ਮਾਨ ਕਿੱਥੇ ਸਟੈਂਡ ਕਰਦਾ ਹੈ ਸਾਰੇ ਕੇਸ 'ਚ ਪਹਿਲਾਂ ਸਾਨੂੰ ਇਹ ਦੇਖਣਾ ਉਹਦੇ ਹੱਥ ਬਸ ਹੈ ਕੀ ਆ ਹਾਂ ਕੁਝ ਵੀ ਨਹੀਂ ਹੈ ਪਹਿਲੀ ਗੱਲ ਤਾਂ ਜਿਹੜਾ ਸਟੇਟ ਦਾ ਮੁੱਖ ਮੰਤਰੀ ਆ ਤੇ ਜਿਹੜੀਆਂ ਉਸ ਕੁਰਸੀ ਕੋਲ ਪਾਵਰਾਂ ਹੁੰਦੀਆਂ ਉਹ ਸਾਰੀਆਂ ਪਾਵਰਾਂ ਦੀ ਕਰਨ ਦੀ ਪਾਵਰ ਹੀ ਨਹੀਂ ਉਸ ਬੰਦੇ ਕੋਲ ਇਸ ਟਾਈਮ ਸਾਰੀ ਦੁਨੀਆ ਜੱਗ ਜਾਹਰ ਆ ਵੀ ਉਹਨੂੰ ਤਾਂ ਆਪਣੇ ਪਾਰਟੀ ਵਾਲੇ ਨੂੰ ਪੁੱਛਦੇ ਹਾਂ ਇਹ ਖੁਦ ਭਗਵੰਤ ਮਾਨ ਨੂੰ ਵੀ ਪਤਾ ਵੀ ਉਹਦੀ ਉਹਦੇ ਕੋਲੇ ਉਹਦੇ ਕਿੰਨੇ ਕੁ ਫਰਕ ਉਤਰ ਕੇ ਰੱਖੇ ਆ ਭਗਵੰਤ ਮਾਨ ਕੁਛ ਕਰਨਾ ਚਾਹੁੰਦਾ ਉਹ ਪਬਲਿਕ ਦੇ ਵਿੱਚ ਜਿੰਨਾ ਬੋਲਿਆ ਪਬਲਿਕ 'ਚ ਗਿਆ ਉਹ ਪਬਲਿਕ ਲਈਆਂ ਸਾਰੀਆਂ ਗੱਲਾਂ ਤੇ ਪੂਰਾ ਉਤਰਨਾ ਚਾਹੁੰਦਾ ਕਿਉਂਕਿ ਮੈਂ ਨਿੱਜੀ ਤੌਰ ਤੇ ਉਹਨੂੰ ਉਸ ਬੰਦੇ ਨੂੰ ਬਹੁਤ ਲੰਮੇ ਚਿਰ ਤੋਂ ਜਾਣਦਾ ਬਹੁਤ ਲੰਮੇ ਚਿਰ ਤੋਂ ਤੇ ਉਹ ਉਹਦੇ ਅੰਦਰ ਵੀ ਦਰਦ ਆ ਉਹਨੇ ਮਿਹਨਤ ਵੀ ਕੀਤੀ ਸਭ ਕੁਛ ਕੀਤਾ ਪਰ ਜੇ ਉਹ ਜਿਹੜੀ ਕੁਰਸੀ ਤੇ ਬੈਠਾ ਜਿਹੜੇ ਕਰਕੇ ਜਿਨ੍ਹਾਂ ਨੇ ਬਿਠਾਇਆ ਕੁਰਸੀ ਤੇ ਉਹਨਾਂ ਨਾਲੋਂ ਜਿਨ੍ਹਾਂ ਦਾ ਮੋਹਰ ਲੈ ਕੇ ਬੈਠਾ ਉਹਨਾਂ ਨੇ ਉਹਨੂੰ ਦੱਬ ਰੱਖਿਆ ਇਹ ਇਹਦੇ 'ਚ ਕੋਈ ਵੀ ਦੋ ਰਾਇ ਨਹੀਂ ਹੈ ਜਿੱਥੇ ਮਰਜ਼ੀ ਪੁੱਛ ਲਓ ਮਰਜ਼ੀ ਕਰ ਲਓ ਮਰਜ਼ੀ ਪੜਤਾਲ ਲਓ 100% ਪਾਵਰ ਭਗਵੰਤ ਮਾਨ ਕੋਲ ਇੱਕ ਮੁੱਖ ਮੰਤਰੀ ਦੀ ਵੀ ਹੈ ਨਹੀਂ ਠੀਕ ਹੈ ਜੀ ਨੰਬਰ ਇੱਕ ਫਿਰ ਤੁਸੀਂ ਭਗਵੰਤ ਮਾਨ ਤੋਂ ਕਿਵੇਂ ਆਸ ਕਰਦੇ ਹੋ ਵੀ ਜਿਹੜੇ ਬੰਦੀ ਸਿੰਘ ਆ ਤੇ ਭਗਵੰਤ ਮਾਨ ਦਾ ਘਰ ਘੇਰੇ ਤੋਂ ਛੁੱਟ ਜਾਣਗੇ ਇਹ ਨਹੀਂ ਹੋਣਗਾ ਇਹਦਾ ਇਹਦਾ ਮੈਥਡ ਆ ਤਰੀਕਾ ਤਰੀਕੇ ਨਾਲ ਹੀ ਜਾਣਾ ਪਊਗਾ ਤਰੀਕੇ ਨਾਲ ਅਸੀਂ ਅਕਸਰ ਕਹਿੰਦੇ ਹਾਂ UNO 'ਚ ਜਾਂਦੇ ਹਾਂ ਅਸੀਂ ਕਹਿੰਦੇ ਹਾਂ ਅਸੀਂ ਉਸ ਕੋਰਟਾਂ ਦਾ ਸੁਪਰੀਮ ਕੋਰਟ ਦਾ ਵਾਰ ਖੜਕਾਉਣੇ ਆ ਅਸੀਂ ਇੰਟਰਨੈਸ਼ਨਲ ਕੋਰਟ ਦੇ ਵਾਰ ਖੜਕਾਉਣੇ ਆ ਪਰ ਮੈਂ ਹਲੇ ਤੱਕ ਮੈਨੂੰ ਅਜੇ ਤੱਕ ਕੋਈ ਇਦਾਂ ਦੇ ਸਬੂਤ ਨਹੀਂ ਮਿਲੇ ਪਰ ਜੇ ਕਿਸੇ ਬੰਦੇ ਨੇ ਪ੍ਰੋਪਰ ਚੈਨਲ ਦੇ ਥਰੂ ਜਾ ਕੇ ਖੜਕਾਏ ਆ ਵਾਰ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰੋ ਤੇ ਉਸ ਬੰਦੇ ਨੂੰ ਆਪਾਂ ਮੀਡੀਆ ਨੂੰ ਵੀ ਕਹੀਏ ਆਪਣੇ ਬੰਦਿਆਂ ਨੂੰ ਵੀ ਕਹੀਏ ਉਸ ਬੰਦੇ ਦਾ ਸਾਥ ਦੇਈਏ ਅਸੀਂ ਰਲ ਕੇ ਵੀ ਭਾਈ ਇਸ ਬੰਦੇ ਨੇ ਬੰਦੀ ਸਿੰਘਾਂ ਲਈ ਇੱਕ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਹੁਣ ਪਈ ਆ ਸ਼੍ਰੋਮਣੀ ਕਮੇਟੀ ਨੇ ਹੁਣ ਪਾਈ ਆ ਇੰਨੇ ਚਿਰ ਬਾਅਦ ਪਰ ਕੋਈ ਉਹਨੂੰ ਜੇ ਹੁਣ ਮੰਨ ਲਓ ਅੱਜ ਆਪਾਂ ਕਿਤੇ ਵੀ ਆਵਾਜ਼ ਮਾਰ ਦਈਏ ਸਾਡੀ ਸਿੱਖ ਸੰਗਤ ਨੂੰ ਵੀ ਅਸੀਂ ਇੱਥੇ ਆ ਲੰਗਰ ਲਾਉਣਾ ਇੱਥੇ ਗੁਰਦੁਆਰਾ ਸਾਹਿਬ ਖੋਲ੍ਹਣਾ ਕਿਤੇ ਤੋਟ ਆਉਣ ਦਿੱਤੀ ਕਿਸ ਚੀਜ਼ ਦੀ ਕਿਤੇ ਤੋਟ ਆਈ ਕਿਸ ਚੀਜ਼ ਦੀ ਜੇ ਸਾਫ਼ ਨੀਅਤ ਨਾਲ ਤੇ ਸਪਸ਼ਟ ਨੀਤੀ ਨਾਲ ਸ਼੍ਰੋਮਣੀ ਕਮੇਟੀ ਜਾਂ ਕੋਈ ਵੀ ਪ੍ਰੋਪਰ ਅਦਾਰਾ ਨਾ ਕਿ ਨਿੱਜੀ ਕਿਸੇ ਬੰਦੇ ਨੇ ਵਿਦੇਸ਼ 'ਚ ਬੈਠ ਕੇ ਬਣਾ ਕੇ ਤੇ ਲੜਾਉਣ ਪੜਾਉਣ ਵਾਲਾ ਉਹ ਅਦਾਰਾ ਨਹੀਂ ਮੈਂ ਗੱਲ ਕਰਦਾ ਜਿਹੜਾ ਅਥੈਂਟਿਕ ਹੋਵੇ ਜੇ ਅਕਾਲ ਤਖ਼ਤ ਸਾਹਿਬ ਆ ਅਕਾਲ ਤਖ਼ਤ ਸਾਹਿਬ ਦੇ ਉੱਤੋਂ ਹੁਕਮਨਾਮਾ ਜਾਰੀ ਹੋ ਕੇ ਸ਼੍ਰੋਮਣੀ ਕਮੇਟੀ ਉਹਦੀ ਪੈਰਵਾਈ ਕਰ ਰਹੀ ਆ ਤਾਂ ਤੁਹਾਨੂੰ ਕੀ ਲੱਗਦਾ ਵੀ ਅਸੀਂ ਸਿੱਖ ਕੌਮ ਕੋਈ ਵੱਡੇ ਤੋਂ ਵੱਡਾ ਜੱਜ ਵਕੀਲ ਸੋਰੀ ਵਕੀਲ ਤੇ ਜਾਂ ਕੋਈ UNO ਤੱਕ ਦਾ ਖਰਚਾ ਨਹੀਂ ਚੱਕ ਸਕਦੀ ਅਸੀਂ ਚੱਕ ਸਕਦੇ ਹਾਂ ਅਸੀਂ ਇਹ ਗੱਲ UNO ਤੱਕ ਲਿਜਾ ਸਕਦੇ ਹਾਂ ਅਸੀਂ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਨਹੀਂ ਹਾਲੇ ਤੱਕ ਇਹ ਕੇਸ ਪ੍ਰੋਪਰ ਲਾ ਸਕੇ
ਦੋ ਜਾਂ ਤਿੰਨ ਰਿਪੋਰਟਾਂ ਮਿਲਣਗੀਆਂ ਤੁਹਾਨੂੰ ਬੰਦੀ ਸਿੰਘਾਂ ਦੇ ਨਾਂ ਤੇ ਗੂਗਲ ਕਰਕੇ ਦੇਖ ਲਿਓ ਤੇ ਉਹ ਵੀ ਉਸ ਲੈਵਲ ਦੇ ਮੀਡੀਆ 'ਚ ਨਹੀਂ ਜੇ ਸਾਡੇ ਸਾਡੀ ਇਸ ਗੱਲ ਦੀ ਸਾਡੀ ਇਸ ਸਟੋਰੀ ਨਹੀਂ ਮੈਂ ਕਹੂੰਗਾ ਹੱਡ ਬੀਤੀ ਜਿਹੜਾ ਮੀਡੀਆ ਨਾ ਇੰਟਰਨੈਸ਼ਨਲ ਮੀਡੀਆ ਉਹਨਾਂ ਨੂੰ ਜੇ ਕੋਈ ਵਧੀਆ ਸਟੋਰੀ ਮਿਲਦੀ ਹੈ ਨਾ ਜਿਹਦੇ ਵਿੱਚ ਬਹੁਤ ਵਾਕਈ ਕੋਈ ਘਾਣ ਹੋ ਰਿਹਾ ਜਾਂ ਵਾਕਈ ਕੋਈ ਡੂੰਘੀ ਗੱਲ ਆ ਤਾਂ ਉਹਨੂੰ ਉਹ ਚੁੰਬਕ ਵਾਂਗੂ ਪੈਂਦੇ ਆ ਤੇ ਉਹ ਵੱਡੀਆਂ ਵੱਡੇ ਟੀਮਾਂ ਆ ਕੇ ਡਾਕੂਮੈਂਟਰੀਆਂ ਬਣਾ ਕੇ ਜਾਂਦੀਆਂ ਪਰ ਅਸੀਂ ਤੱਕ ਅਜੇ ਤੱਕ ਰੀਪ੍ਰੈਜ਼ੈਂਟ ਨਹੀਂ ਕਰ ਸਕੇ ਬਾਈ ਮੈਂ ਮੇਰਾ ਇੱਕ ਹੁਣ ਇੱਥੇ ਸਵਾਲ ਆ ਹੁਣ ਤੁਸੀਂ ਇਹ ਦੇਖੋ ਵੀ ਕਿਸਾਨ ਅੰਦੋਲਨ ਦਾ ਰੌਲਾ ਪੂਰੇ ਦੁਨੀਆ 'ਚ ਪਿਆ ਏ ਹੁਣ ਤਾਂ ਇਹ ਸਰਕਾਰਾਂ ਸ਼ਰਮ ਹੀ ਨਹੀਂ ਮੰਨਦੀਆਂ ਵੀ ਸਾਡੀ ਬਦਨਾਮੀ ਦੁਨੀਆ 'ਚ ਹੋ ਰਹੀ ਆ ਹੈ ਇਹਨਾਂ ਨੂੰ ਹੈ ਭੋਰਾ ਸ਼ਰਮ ਭੋਰਾ ਨਹੀਂ ਇਹਨਾਂ ਨੂੰ ਸ਼ਰਮ ਹੈਗੀ ਇਸ ਗੱਲ ਦੀ ਨਹੀਂ ਸਰਕਾਰਾਂ ਨੂੰ ਸ਼ਰਮ ਨਹੀਂ ਹੁੰਦੀ ਜੀ ਅਸਲ 'ਚ ਇੱਕ ਚੀਜ਼ ਪਹਿਲਾਂ ਸਾਨੂੰ ਇਹ ਗੱਲ ਕਲੀਅਰ ਕਰਨੀ ਪੈਣੀ ਆ ਆਪਦੇ ਦਿਮਾਗ 'ਚ ਮੈਂ ਇਹ ਤੁਹਾਨੂੰ ਵੀ ਮਨਪ੍ਰੀਤ ਕਹਿਣਾ ਵੀ ਤੁਸੀਂ ਆਪਦੇ ਦਿਮਾਗ 'ਚ ਇਹ ਗੱਲ ਕਲੀਅਰ ਕਰ ਲਓ ਸਰਕਾਰ ਇੱਕ ਵਿਅਕਤੀ ਇੱਕ ਕਰੈਕਟਰ ਨਹੀਂ ਹੁੰਦਾ ਸਰ ਜਿਹੜੀ ਸ਼ਰਮ ਹੁੰਦੀ ਆ ਉਹ ਵਿਅਕਤੀ ਨੂੰ ਜਾਂ ਕਰੈਕਟਰ ਨੂੰ ਹੁੰਦੀ ਆ ਕਿਸੇ ਨੂੰ ਕਿਸੇ ਹਿਊਮਨ ਨੂੰ ਇੰਡੀਵਿਜੂਅਲ ਨਹੀਂ ਸ਼ਰਮ ਦਾ ਚਲੋ ਆਪਾਂ ਲਫ਼ਜ਼ ਵਰਤ ਲਿਆ ਸ਼ਰਮ ਸਰਕਾਰਾਂ ਨਾ ਜਿਹੜੀਆਂ ਸਰਕਾਰਾਂ ਹਾਂ ਜੀ ਸਰਕਾਰਾਂ ਲਈ ਦੋ ਤਿੰਨ ਚੀਜ਼ਾਂ ਹੁੰਦੀਆਂ ਸਰਕਾਰਾਂ ਲਈ ਇੱਕ ਤਾਂ ਚੀਜ਼ ਹੁੰਦੀ ਆ ਜਿਵੇਂ ਹੁਣ ਅੱਜ ਦੀ ਸਰਕਾਰ ਚੱਲ ਰਹੀ ਆ ਜਿਹੜੀ ਇੱਕ ਤਰਫਾ ਜਿਹਦਾ ਮਤਲਬ ਹੀ ਇੱਕ ਤਰਫਾ ਕੰਮ ਆ ਤੇ ਉਹਨਾਂ ਲਈ ਸਾਡਾ ਜਿਹੜਾ ਬੰਦੀ ਸਿੰਘਾਂ ਦਾ ਮਸਲਾ ਪਤਾ ਕੀ ਆ ਉਹਨਾਂ ਲਈ ਉਹ ਦੇਖਦੇ ਆ ਵੀ 135 ਕਰੋੜ ਦੀ ਆਬਾਦੀ 135 ਕਰੋੜ ਦੇ ਵਿੱਚ 2.5-3 ਕਰੋੜ ਇੰਡੀਆ ਪੰਜਾਬੀ ਸਿੱਖ 2.5-3 ਕਰੋੜ ਮੀਨਸ 1% ਮੰਨ ਲਓ 1.5% 2% ਅਸੀਂ ਕਹਿਣੇ ਆ ਅਕਸਰ ਚੱਲ 2% ਹੀ ਮੰਨ ਲਓ 2% ਦੇ ਵਿੱਚੋਂ ਬੰਦੀ ਸਿੰਘਾਂ ਵਾਲੇ ਮਸਲੇ ਦੇ ਵਿੱਚ 0.02% ਜਿਹੜੇ ਨਾਰੇ ਮਜਾਰੇ ਜਾਂ ਚਾਹੁੰਦੇ ਆ ਦਿਲੋਂ ਬਾਕੀਆਂ ਨੂੰ ਤਾਂ ਰੋਜੀ ਰੋਟੀ ਦਾ ਹੀ ਆ ਤੇ ਉਹ ਫਿਰ ਜਿਹੜੇ ਉਸ ਐਂਗਲ ਤੋਂ ਦੇਖਦੇ ਆ ਨਾ ਤੇ ਉਹਨਾਂ ਲਈ ਮੰਦਾ ਮਸਲਾ ਹੀ ਨਹੀਂ ਤੇ ਜਿਹੜੇ ਜਿਹਦੇ ਟੱਬਰ ਦਾ ਇੱਕ ਜੀ 30-30 ਸਾਲ ਤੋਂ 35-35 ਸਾਲ ਤੋਂ ਜੇਲ੍ਹਾਂ 'ਚ ਬੈਠਾ ਬਿਨਾਂ ਕਸੂਰ ਤੋਂ ਬੈਠਾ ਜੇ ਕਸੂਰ ਵੀ ਆ ਤਾਂ ਉਹ ਵੀ ਭੁਗਤ ਚੁੱਕਿਆ ਤਾਂ ਉਸ ਬੰਦੇ ਦੀ ਸਪੀਡ ਨੂੰ ਤੁਸੀਂ ਇਹਨਾਂ ਬੰਦਿਆਂ ਨੂੰ ਹਾਕਮਾਂ ਨੂੰ ਥੋੜਾ ਲੱਗਣੀ ਆ ਉਹ ਸਪੀਡ ਉਹਨਾਂ ਦੇ ਹਿਸਾਬ ਨਾਲ ਤਾਂ ਵੀ ਆਬਾਦੀ ਦਾ ਇੱਕ ਛੋਟਾ ਜਿਹਾ ਕਿਣਕਾ ਹਿੱਸਾ ਇਸ ਗੱਲ ਨੂੰ ਮੰਗ ਰਿਹਾ ਤੇ ਕੋਈ ਮਤਲਬ ਨਹੀਂ ਤੇ ਇਹਦੇ ਅਗੇਂਸਟ ਹੁਣ ਇਹਦੇ ਅਗੇਂਸਟ ਦੇਖੋ ਜੇ ਪੰਜਾਬ ਦੇ ਵਿੱਚ ਹੀ ਲਾਉਣੇ ਹੋ ਤੁਸੀਂ ਪੰਜਾਬ ਦੇ ਵਿੱਚ 3 ਕਰੋੜ ਦੀ ਆਬਾਦੀ ਜੇ ਮੰਨਦੇ ਹੋ ਤੁਸੀਂ ਤਾਂ 3 ਕਰੋੜ ਦੀ ਆਬਾਦੀ ਚੋਂ ਉਹਨਾਂ ਨੂੰ ਪਤਾ ਵੀ 3 ਕਰੋੜ ਦਾ 70% ਹਿੱਸਾ ਜਿਹੜਾ ਉਹ ਉਹਨੂੰ ਕੋਈ ਮਸਲੇ ਦਾ ਰੌਲਾ ਹੀ ਨਹੀਂ ਇਸ ਚੀਜ਼ ਦਾ ਬੰਦੀ ਸਿੰਘਾਂ ਦਾ ਹੀ ਬਣ ਉਹ ਕਹਿਣਗੇ ਠੀਕ ਹੈ ਜੀ ਠੀਕ ਆਪਦਾ ਮਾਹੌਲ ਠੀਕ ਰਹੂਗਾ ਕਿਉਂਕਿ ਉਹਨਾਂ ਨੂੰ ਕਿਸੇ ਗੱਲ ਦਾ ਗਿਆਨ ਹੀ ਨਹੀਂ ਹੈਗਾ ਉਹਨਾਂ ਨੂੰ ਕੋਈ ਪਤਾ ਨਹੀਂ ਵੀ ਕੌਣ ਬੰਦੇ ਨੇ ਕੀ ਕੁਰਬਾਨੀ ਕੀਤੀ ਕਿੰਨਾ ਚਿਰ ਉਹਦਾ ਪਰਿਵਾਰ ਨੇ ਕਿਹੋ ਜਿਹੇ ਕਸ਼ਟ ਕੋਲ ਉਹਨਾਂ ਨੂੰ ਕੋਈ ਮਤਲਬ ਨਹੀਂ ਆ ਸੋ ਇਹ ਸਰਕਾਰਾਂ ਜਾਂਦੀਆਂ ਅੰਕੜਿਆਂ ਨੂੰ ਵੀ ਅੰਕੜੇ ਕਿੱਡੇ ਆ ਅੰਕੜੇ ਜਿੱਧਰ ਵੱਡੇ ਆ ਉੱਧਰ ਵੱਡੇ ਅੰਕੜਿਆਂ ਨੂੰ ਉਹ ਜਾਂਦੀਆਂ ਸੋ ਇਸ ਕਰਕੇ ਜਿਹੜੀ ਸਭ ਤੋਂ ਵੱਡੀ ਪ੍ਰੋਬਲਮ ਇਹ ਆ ਵੀ ਅੰਕੜੇ ਅੰਕੜਿਆਂ ਦੇ ਹਿਸਾਬ ਨਾਲ ਕਿਤੇ ਨਾ ਕਿਤੇ ਅਸੀਂ ਮਾਰ ਖਾ ਰਹੇ ਹਾਂ ਦੂਜਾ ਅਸੀਂ ਰੀਪ੍ਰੈਜ਼ੈਂਟ ਕਰਨ ਦੇ ਮਾਮਲੇ 'ਚ ਮਾਰ ਖਾ ਰਹੇ ਹਾਂ ਸਾਨੂੰ ਕੇਸ ਜਿਹੜਾ ਪ੍ਰੈਜ਼ੈਂਟ ਸਹੀ ਤਰੀਕੇ ਨਾਲ ਉਹ ਤਾਂ ਸਭ ਤੋਂ ਹੀ ਵੱਡਾ ਹਾਂ ਉਹ ਸਭ ਤੋਂ ਵੱਡੀ ਸਾਡੀ ਕੌਮ ਦੇ ਉਤਰਾਸ਼ ਦੀ ਹੈ ਸਾਨੂੰ ਕੋਈ ਯੂਨਿਟੀ ਆ ਮੁਖੀ ਨਹੀਂ ਮਿਲੀ ਯੂਨਿਟੀ ਆ ਜਿਹੜੀ ਉਹ ਅਸੀਂ ਨਹੀਂ ਦਿਖਾ ਪਾ ਰਹੇ ਯੂਨਿਟੀ ਬਹੁਤ ਵੱਡਾ ਹਾਂ ਅਸੀਂ ਤਾਂ ਇੱਕ ਪਿੰਡ 'ਚ ਨਹੀਂ ਯੂਨਿਟੀ ਦਿਖਾ ਪਾ ਰਹੇ ਇੱਕ ਗੁਰਦੁਆਰੇ ਦੀ ਤਾਂ ਤੇ 10-10 ਥਾਂ ਦੇ ਉੱਤੇ ਅਸੀਂ ਸਾਰਾ ਕੁਝ ਦੇਖੀ ਆ ਉਹ ਕਿਵੇਂ ਕਰੀ ਜਾਂਦੇ ਆ ਬਾਈ ਕਈ ਵਾਰ ਨਾ ਮੈਂ ਇਹ ਗੱਲਾਂ ਬਾਰੇ ਸੋਚਦਾ ਨਾ ਜਦੋਂ ਤੁਸੀਂ ਆਪ ਵੀ ਸੋਚ ਕੇ ਦੇਖੋ ਸਾਡੇ ਜਿਹੜੇ ਹੁਣ ਕੌਮ ਦਾ ਇੱਕ ਮੁਖੀ ਤਾਂ ਆਪਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੰਨਦੇ ਆ ਨਾ ਹੈ ਨਾ ਹੁਣ ਜਥੇਦਾਰ ਸਾਹਿਬ ਦੇ ਕੰਮ ਦੇਖ ਲਓ ਸੌਰੀ ਟੂ ਸੇ ਉਹ ਬੰਦੇ ਤੋਂ ਇੱਕ ਇੰਨਾ ਕੁ ਐਲਾਨ ਨਹੀਂ ਕਰ ਹੋਇਆ ਕਿ ਭਾਈ ਪਿੰਡਾਂ ਦੇ ਵਿੱਚ ਜਾਤ ਦੇ ਆਧਾਰ 'ਤੇ ਗੁਰਦੁਆਰਾ ਸਾਹਿਬ ਨਹੀਂ ਹੋਣੇ ਚਾਹੀਦੇ ਕਿਉਂਕਿ ਇਹ ਖਾਲਸੇ ਦੀ ਜਿਸ ਉਹਨੂੰ ਲੈ ਕੇ ਖਾਲਸਾ ਸਿਰਜਿਆ ਗਿਆ ਹੈ ਉਹਨੂੰ ਇਹ ਪਹਿਲਾਂ ਚੈਲੰਜ ਕਰ ਰਹੀ ਹੈ ਗੱਲ ਵੀ ਅਸੀਂ ਤਾਂ ਜਾਤਾਂ ਦੇ ਜਿਹੜਾ ਆਧਾਰ 'ਤੇ ਅਜੇ ਵੰਡ 'ਤੇ ਉੱਥੇ ਤਾਂ ਖਾਲਸਾ ਇੱਕ ਤਿਆਰ ਹੋਇਆ ਸੀ ਹੈ ਨਾ ਹੋਰ ਉਲਝੇ ਪਏ ਆ ਇੱਕ ਦੋ ਵਾਰ ਤੁਹਾਨੂੰ ਤਾਂ ਪਤਾ ਹੀ ਹੈ ਮੈਂ ਕਾਲ ਵੀ ਕੀਤੀ ਸੀ ਡਾਇਰੈਕਟਰ ਉਹਨਾਂ ਨੂੰ ਫੋਨ 'ਤੇ ਗੱਲ ਵੀ ਨਹੀਂ ਕੀਤੀ ਉਹਨਾਂ ਨੇ ਹੈ ਨਾ ਉਹ ਸਾਰੇ ਮਸਲੇ ਜਿਹੜੇ 'ਚ ਕੌਮ ਵਾਰ ਵਾਰ ਆਪਸ 'ਚ ਲੜ ਕੇ ਵੰਡੀ ਹੋਈ ਆ ਹੈ ਨਾ ਵੀ ਉਹ ਮਸਲਿਆਂ ਦਾ ਕਦੇ ਵੀ ਨਹੀਂ ਉਹਨਾਂ ਨੇ ਬੈਠ ਕੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਭਾਈ ਅਸੀਂ ਇਹਨਾਂ ਮਸਲਿਆਂ ਨੂੰ ਇੱਕ ਵਾਰ ਪ੍ਰੋਪਰ ਸੁਲਝਾ ਕੇ ਕੌਮ ਨੂੰ ਤਾਂ ਇੱਕ ਕਰੀਏ ਪਹਿਲਾਂ ਨਾ ਉਹਨਾਂ ਦਾ ਧਿਆਨ ਇਹਨੂੰ ਤਾਂ ਆਪਣੀਆਂ ਕਾਰਾਂ ਮਿਲੀਆਂ ਹੋਈਆਂ ਹੈ ਅਤੇ ਘੁੰਮਣ ਫਿਰਨ 'ਚ ਬਿਜ਼ੀ ਆ ਕਦੇ ਕੋਈ ਜੋ ਉੱਪਰਲੀ ਪੋਲੀਟੀਕਲ ਪਾਰਟੀ ਦੇ ਵੱਲੋਂ ਆ ਗਿਆ ਹੁਕਮ ਉਹੋ ਜਿਹਾ ਬਿਆਨ ਦੇ ਕੇ ਚਲੋ ਜੀ ਆਪਦਾ ਟਾਈਮ ਪਾਸ ਕਰ ਲਿਆ
ਸੋ ਸਾਡੇ ਲੋਕਾਂ ਨੂੰ ਸਭ ਤੋਂ ਪਹਿਲੀ ਗੱਲ ਤਾਂ ਜਾਗਰੂਕ ਹੋਣਾ ਚਾਹੀਦਾ ਬਾਈ, ਜੋ ਮੇਰੇ ਮੰਨਣਾ ਨਾ ਵੀ ਸਾਡੇ ਲੋਕਾਂ ਦਾ ਵੱਡਾ ਕਸੂਰ ਆ, ਸਭ ਤੋਂ ਵੱਧ ਕਸੂਰ ਆ, ਲੋਕ ਅਵੇਅਰ ਨਹੀਂ ਹੋ ਰਹੇ। ਨਹੀਂ ਦੇਖੋ ਜਾਗਰੂਕ ਵੀ ਹੋ ਰਹੇ ਆ ਲੋਕ, ਤੇ ਪਰ ਪੰਗਾ ਕੀ ਹੈ ਨਾ, ਹੁਣ ਜਿਵੇਂ ਮੈਂ ਤੁਹਾਨੂੰ ਇੱਕ ਤਾਜ਼ਾ ਇੰਸੀਡੈਂਟ ਹੀ ਦੱਸਦਾ ਵੀ ਅੱਜ ਜਿਹੜਾ ਇੰਸੀਡੈਂਟ ਚੱਲ ਰਿਹਾ, ਕੁਰਸੀਆਂ ਲਾਉਣ ਜਾਣੀ ਕਿ ਬੈਂਚ ਲਾਉਣ ਦਾ ਗੁਰਦੁਆਰੇ ਸਾਹਿਬ 'ਚ ਰੋਕਣ ਦੀ ਜਿਹੜੀ ਚੱਲ ਰਹੀ ਆ, ਚਲੋ ਇੱਕ ਧੜਾ ਉਹ ਕਹਿ ਰਿਹਾ ਵੀ ਅਸੀਂ ਬਜ਼ੁਰਗ ਜਿਨ੍ਹਾਂ ਨੇ ਸਾਨੂੰ ਜੰਮੇ ਜਾਏ ਇੱਥੋਂ ਲਿਆਂਦੇ, ਤੇ ਜੇ ਅੱਜ ਉਹਨਾਂ ਤੋਂ ਨਹੀਂ ਬੈਠਾ ਜਾਂਦਾ ਤੇ ਉਹ ਦਰਬਾਰ ਸਾਹਿਬ ਦੇ ਵਿੱਚ ਗੁਰੂ ਦੀ ਕੁਰਸੀ ਤੋਂ ਨੀਵੀਂ ਕੁਰਸੀ ਦੇ ਉੱਤੇ ਜੇ ਬਹਿ ਜਾਂਦੇ ਆ ਤੇ ਉਹ ਪਾਠ ਸੁਣ ਲੈਂਦੇ ਆ, ਲਾਈਵ ਦਰਸ਼ਨ ਕਰ ਲੈਂਦੇ ਆ, ਤੇ ਕੀ ਮਾੜੀ ਗੱਲ ਆ। ਦੂਜੇ ਪਾਸੇ ਇਹਦਾ ਫਰਮਾਨ ਜਾਰੀ ਹੁੰਦਾ ਜਾਂ ਬਹੁਤ ਥਾਂ ਤੇ ਧੱਕਾ ਵੀ ਹੁੰਦਾ ਵੀ ਇਹ ਨਹੀਂ ਹੋਣੇ ਚਾਹੀਦੇ, ਬੈਂਚ ਚੱਕੇ ਜਾਣੇ ਚਾਹੀਦੇ, ਠੀਕ ਹੈ। ਇਸ ਚੀਜ਼ ਦੇ ਵਿੱਚ ਕੋਈ ਸਹਿਮਤੀ ਨਹੀਂ ਬਣ ਰਹੀ। ਚਲੋ ਜਦੋਂ ਇਸ 'ਤੇ ਸਹਿਮਤੀ ਨਹੀਂ ਬਣਦੀ ਤਾਂ ਫਿਰ ਅਖੀਰ ਗੱਲ ਆ ਜਾਂਦੀ ਹੈ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ, ਵੀ ਕਿਉਂ ਨਾ ਫਿਰ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ ਮੰਨ ਲਿਆ ਜਾਵੇ। ਚਲੋ ਜੇ ਮੈਂ ਖੁਦ ਵੀ ਇਹ ਗੱਲ ਕਹੀ ਵੀ ਚਲੋ ਜੇ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਕੀਤਾ ਹੋਇਆ ਇਸ ਚੀਜ਼ ਦਾ, ਤਾਂ ਚਲੋ ਆਪਾਂ ਨੂੰ ਸਰਵਉੱਚ ਸੰਸਥਾ ਹੋਣ ਦੇ ਨਾਤੇ ਮੰਨ ਲੈਣਾ ਚਾਹੀਦਾ, ਤੇ ਨਾਲ ਆਪਾਂ ਚਿੱਠੀ ਪਾ ਸਕਦੇ ਹਾਂ ਉਹਨਾਂ ਬਜ਼ੁਰਗਾਂ ਕੰਨੀਓ ਜਿਹੜੇ ਨਹੀਂ ਬੈਠ ਸਕਦੇ ਵੀ ਸਾਡਾ ਕੋਈ ਹੱਲ ਦੱਸੋ। ਵੈਸੇ ਤਾਂ ਕਈਆਂ ਨੇ ਤੋੜ ਕੱਢ ਲਿਆ ਵੀ ਉਹਨਾਂ ਨੇ ਫਰਸ਼ ਦੇ ਵਿੱਚ ਟੋਏ ਪੱਟ ਤੇ ਵੀ ਲੱਤਾਂ ਲਮਕਾਉਣ ਨੂੰ ਫਰਸ਼ 'ਚ ਹੀ ਟੋਏ ਪੱਟ ਕੇ ਬਹਿ ਜਾਣਾ, ਉਹ ਕਰਨ ਇੱਧਰੋਂ ਉੱਧਰੋਂ ਫੜਨ ਵਾਲੀ ਗੱਲ ਹੀ ਆ। ਪਹਿਲੀ ਗੱਲ ਤਾਂ ਇਹ ਆ ਵੀ ਸਿੱਖਿਜ਼ਮ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਇਹਨਾਂ ਮਸਲਿਆਂ 'ਚੋਂ ਬਾਹਰ ਹੀ ਕੱਢਿਆ ਸੀ, ਇਹ ਮਸਲੇ ਹੈ ਹੀ ਨਹੀਂ ਨੰਬਰ ਇੱਕ। ਪਰ ਐਂ ਨਹੀਂ ਹੋ, ਜਦੋਂ ਅਸੀਂ ਉਹਨਾਂ 'ਚ ਫਸੇ ਹੋਏ ਹਾਂ ਤਾਂ ਅਸੀਂ ਕਰਦੇ ਹਾਂ। ਪਰ ਹੁਣ ਕੱਲ੍ਹ ਪਰਸੋਂ ਹੀ ਇਹ ਗੱਲ ਦਾ ਜਦੋਂ ਗੱਲ ਆਈ ਨਾ ਕਿਸੇ ਬੰਦੇ ਨੂੰ ਕਿਹਾ ਮੈਂ ਵੀ ਅਕਾਲ ਤਖਤ ਸਾਹਿਬ ਦਾ ਜੇ ਹੁਕਮ ਆ ਤਾਂ ਆਪਾਂ ਨੂੰ ਮੰਨ ਲੈਣਾ ਚਾਹੀਦਾ, ਠੀਕ ਆ। ਉਹ ਕਹਿੰਦੇ ਜੀ ਫਿਰ ਅਕਾਲ ਤਖਤ ਸਾਹਿਬ ਦੇ ਹੁਕਮ ਤਾਂ ਉਹਨਾਂ ਨੇ ਇਹ ਵੀ ਆਇਆ ਸੀ ਵੀ ਡੇਰਾ ਸਾਧ ਨੂੰ ਮਾਫ਼ੀ ਦੇ ਦਿਓ, ਤੇ ਫਿਰ ਉਹ ਵੀ ਮੰਨਦੇ ਹੋ ਤੁਸੀਂ ਕਹਿੰਦੇ। ਹੁਣ ਦੱਸੋ ਮੈਂ ਕੀ ਜਵਾਬ ਦੇਵਾਂ? ਗਰੋਲੇ ਇਹੀ ਤਾਂ ਗੱਲ ਆ ਜੋ ਇਹਨਾਂ ਦੇ ਮਸਲੇ ਆ। ਹਾਂ ਬਿਲਕੁਲ ਬਿਲਕੁਲ, ਸਾਡੀ ਸਰਵਉੱਚ ਸੰਸਥਾ ਜਿਹਦਾ ਸਾਨੂੰ ਅੱਖਾਂ ਮੀਚ ਕੇ ਫਰਮਾਨ ਮੰਨਣੇ ਚਾਹੀਦੇ ਆ, ਪਰ ਉੱਥੇ ਫਰਮਾਨ ਹੀ ਵੋਟਾਂ ਦੇ ਹਿਸਾਬ ਨਾਲ ਹੁੰਦੇ ਆ, ਤਾਂ ਅਸੀਂ ਕੀ ਕਰੀਏ ਫਿਰ, ਕਿੱਧਰ ਜਾਈਏ? ਆਮ ਬੰਦਾ ਕਿੱਥੇ ਜਾਵੇ? ਅਥਾ ਸ਼ਰਧਾ ਰੱਖਣ ਵਾਲੇ ਬੰਦੇ ਵੀ ਅਸੀਂ ਉੱਥੇ ਨਹੀਂ ਖੜ ਸਕਦੇ, ਸਾਨੂੰ ਤਿਲਕਣਾ ਪੈਂਦਾ। ਫਿਰ ਵੰਡੇ ਹੋਏ ਇਹਨਾਂ ਨੇ, ਬਸ ਬਸ ਉਹ ਪਾੜੋ ਤੇ ਰਾਜ ਕਰੋ ਦੀ ਨੀਤੀ ਦੇ ਵਿੱਚ ਉਹ ਪੂਰੇ ਕਾਮਯਾਬ ਆ। ਪਰ ਕੁੱਲ ਮਿਲਾ ਕੇ ਚਲੋ ਜਿਹੜੀ ਆ, ਮੈਂ ਤਾਂ ਗੱਲਬਾਤ ਪੜਾ ਸੀ ਕੱਢਣ ਨੂੰ ਤੈਨੂੰ ਫੋਨ ਕਰਿਆ ਸੀ, ਪਰ ਪੜਾਸ ਕੱਢਦੇ ਵਧੀਆ ਡਿਸਕਸ਼ਨ ਹੋ ਗਈ। ਬਸ ਫਿਰ ਡਿਸਕਸ਼ਨ ਹੋ ਗਈ ਤਾਂ ਕਹਿੰਦੇ ਨੀ ਹੁੰਦੇ ਵੀ ਉਹਦੇ ਜਿਵੇਂ ਕੁੱਕੜੂ ਕੁੜੂ ਮੁਰਗੀ ਵਾਲੀ ਗੱਲ ਆ, ਤੁਸੀਂ ਉਹਦੇ ਤੇ ਸੀ, ਕੈਮਰੇ ਤੇ ਸੀ, ਕੈਮਰੇ ਤੇ ਨਹੀਂ ਕਹਿ ਸਕਦਾ, ਰਿਕਾਰਡਿੰਗ ਤੇ ਸੀ, ਉਹ ਮੈਂ ਸਾਹਮਣੇ ਕੈਮਰਾ ਦੇਖ ਰਿਹਾ, ਮੇਰਾ ਰਿਕਾਰਡ ਕਰ ਰਿਹਾ। ਮੈਨੂੰ ਨੀ ਪਤਾ ਮੈਂ ਕੀ ਬੋਲਿਆ, ਨਹੀਂ ਮੈਨੂੰ ਖੁਦ ਨੂੰ ਨੀ ਯਾਦ ਮੈਂ ਕੀ ਬੋਲਿਆ ਹੈ। ਨਹੀਂ ਨਹੀਂ ਕੁਛ ਵੀ ਗਲਤ ਨੀ ਬੋਲਿਆ, ਜੇ ਬੋਲਿਆ ਤਾਂ ਐਡੀਟਰ ਨੂੰ ਕਹਿ ਦਾਂਗੇ ਟੂ ਕਰ। ਮੈਂ ਸੁੱਕੇ ਜੇ ਪਹਾੜ ਦਿਖਾਈ ਗਏ, ਪਰ ਉਹ ਦੇਖੋ ਜੀ ਸਾਹਮਣੇ ਸਮੁੰਦਰ ਦਿਖਣ ਲੱਗ ਗਿਆ, ਤੇ ਜੇ ਨਹੀਂ ਦੇਖਦਾ ਮੇਰੇ ਨੂੰ ਐਨਕਾਂ ਲਾ ਕੇ ਦੇਖ ਲਓ ਭਾਈ। ਤੇ ਮੇਰੀ ਫੈਰੀ ਉੱਥੋਂ 3:30 ਵਜੇ ਮੈਂ ਜਾਣੀ ਕਿ ਬੋਰਡਿੰਗ ਪਾਸ ਲੈਣਾ 3:30 ਵਜੇ, ਪਰ ਹਜੇ ਵੱਜੇ ਆ 3:15 ਹੋਣ ਵਾਲੇ ਆ, ਤੇ ਮੀਨਸ ਮੈਂ 5-7-10 ਮਿੰਟ ਪਹਿਲਾਂ ਹੀ ਆ ਗਿਆ। ਜਾਣਕਾਰੀ ਦੇ ਦਈਏ ਫਿਰ ਆਪਾਂ ਵੀ ਆ ਫੈਰੀ ਵਾਲਾ ਐਪੀਸੋਡ ਆਪਾਂ ਪਿੰਡ ਆਸਟ੍ਰੇਲੀਆ ਦੇ ਤਹਿਤ ਪਾਇਆ ਸੀਗਾ ਜੀ, ਜੇ ਆਪਾਂ ਆਪਣੀ ਟੀਮ ਦੇ ਕਾਫੀ ਮੈਂਬਰ ਸੀਗੇ, ਮਨਦੀਪ ਸਿੰਘ ਸੀ ਆਪਣੇ ਨਾਲ। ਫੈਰੀ ਜਾ ਰਹੀ ਆ ਜੀ, ਇੱਕ ਫੈਰੀ ਆ ਰਹੀ ਆ, ਉਹ ਸਾਹਮਣੇ ਦੇਖ ਰਹੀ ਆ ਕੈਮਰੇ ਤੇ। ਹੁਣ ਤੁਸੀਂ ਇਹ ਜ਼ਰੂਰ ਐਡੀਟਿੰਗ ਦੇ ਵਿੱਚ ਪਾ ਦਿਓ, ਕਰ ਲਓ ਤੁਸੀਂ ਗੱਲ ਬਾਈ, ਠੀਕ ਆ, ਓਕੇ ਓਕੇ ਜੀ ਬਾਈ। ਇਹ ਆ ਜੀ ਫੈਰੀ ਦਾ ਸੀਨ, ਲਾਸਟ ਸੀਨ ਤੁਹਾਨੂੰ ਦਿਖਾ ਕੇ ਤੇ ਫਿਰ ਮੈਂ ਕੈਮਰਾ ਕਰਦਾ ਬੰਦ। ਫਿਰ ਮੇਰੀ ਆਈ ਅੱਜ ABC ਤੇ ਰਿਪੋਰਟ, ਇੱਥੋਂ ਦੇ ਆਸਟ੍ਰੇਲੀਅਨ ਬ੍ਰੌਡਕਾਸਟ ਹੈ ਜਿਹੜਾ ਕਾਰਪੋਰੇਸ਼ਨ ਆ, ਆਸਟ੍ਰੇਲੀਆ ਦਾ ਵਨ ਆਫ ਦਾ ਬਿਗੈਸਟ ਮੀਡੀਆ ਹਾਊਸ, ਉਹਨਾਂ ਨੇ ਅੱਜ ਕੋਈ ਡਾਕੂਮੈਂਟਰੀ ਬਣਾਈ ਆ ਆਪਣੇ 'ਤੇ, 4-5 ਮਿੰਟ ਦੀ, ਪਤਾ ਨਹੀਂ ਦੇਖਦਾ, ਮੈਨੂੰ ਵੀ ਨਹੀਂ ਪਤਾ ਅਜੇ ਕੀ ਬਣਾਇਆ। ਪਰ ਉਹਨਾਂ ਦਾ ਫੋਨ ਆਇਆ ਸੀ ਜੀ ਵੀ ਅੱਜ ਤੁਹਾਡੀ ਡਾਕੂਮੈਂਟਰੀ ਚੱਲ ਰਹੀ ਆ, ਆਹ ਆ ਗਈ ਜੀ ਫੈਰੀ, ਹੁਣ ਇਹ ਬੈਕ ਲੱਗ ਕੇ ਇੱਥੇ ਖੜੂਗੀ ਅਤੇ ਫਿਰ ਅਸੀਂ ਇਹਦੇ 'ਚ ਆਪਦੀਆਂ ਗੱਡੀਆਂ ਆ ਗਈਆਂ ਜਿਹੜੀਆਂ ਲੋਡ ਕਰਾਂਗੇ, ਅਤੇ ਮੈਂ ਆਪਦੀ ਟਿਕਟ ਮੇਰੀ ਬੁਕਿੰਗ ਹੋਈ ਹੋਈ ਆ, ਬਸ ਬੋਰਡਿੰਗ ਪਾਸ ਫੜਨਾ ਹੀ ਅੰਦਰੋਂ, ਤਾਂ ਮੈਂ ਫੜ ਲਿਆਵਾਂ ਅਤੇ ਇੱਥੇ ਇੱਕ ਲਾਈਨ 'ਚ ਆਪਾਂ ਲੈਂਦੇ ਹਾਂ ਖੜਾ। ਅਤੇ ਐਡੀ ਮੇਰੀ ਬਾਤ, ਉੱਤੋਂ ਪੈ ਗਈ ਰਾਤ, ਕੋਕੋ ਦੇ 2 ਬੱਚੇ ਅਤੇ ਕੋਕੋ ਦੇਖ ਦੇਖ ਕੇ ਨੱਸੇ।